ਸਾਰਿਆਂ ਨੂੰ ਜੈ ਸਿੱਖੀ ਜਿਹੜੇ ਪੰਜਾਬੀ ਸੁਣਦੇ ਨੇ ਮੈਂ ਬੋਲਦਾ ਜੈ ਸਿੱਖੀ ਜਿਹਨਾਂ ਨੂੰ ਨਹੀਂ ਸਮਝ ਲੱਗ ਰਹੀ ਉਹ ਵੀ ਬੋਲੀਏ ਜੈ ਸਿੱਖੀ ਪ੍ਰਭੂ ਦਾ ਸ਼ੁਕਰ ਕਰਦੇ ਹਾਂ ਪਰਮੇਸ਼ਵਰ ਨੇ ਅੱਜ ਰਾਤਰੀ ਦੇ ਸਮੇਂ ਸ਼ਾਮ ਦੇ ਸਮੇਂ ਆਪਣੀ ਮਹਿਮਾ ਲਈ ਜਗ੍ਹਾ 'ਤੇ ਸਾਨੂੰ ਇਕੱਠਿਆਂ ਕੀਤਾ ਮੈਂ ਸਪੈਸ਼ਲੀ ਧੰਨਵਾਦ ਕਰਦਾ ਸ਼ੁਕਰ ਕਰਦਾ ਪ੍ਰਭੂ ਦੇ ਦਾਸ ਪਾਸਟਰ ਚਿਕਨ ਜੌਨ ਜਿਹਨਾਂ ਦੀ ਬਦੌਲਤ ਇਸ ਜਗ੍ਹਾ 'ਤੇ ਪ੍ਰਭੂ ਨੇ ਮੈਨੂੰ ਆਪਣੀ ਮਹਿਮਾ ਲਈ ਗੀਤ ਗਾਉਣ ਦਾ ਮੌਕਾ ਦਿੱਤਾ ਮੈਂ ਪ੍ਰਭੂ ਦਾ ਸ਼ੁਕਰ ਕਰਦਾ ਮੈਂ ਚਾਹੁੰਦਾ ਇੱਕ ਵਾਰੀ ਤਾਲੀ ਵਜਾ ਕੇ ਪ੍ਰਭੂ ਦੇ ਦਾਸ ਪਾਸਟਰ ਚਿਕਨ ਜੌਨ ਕਿਉਂਕਿ ਬਾਈਬਲ ਵਿੱਚ ਲਿਖਿਆ ਪਰਮੇਸ਼ਵਰ ਦੇ ਦਾਸ ਦੁੱਗਣੇ ਆਦਰ ਦੇ ਯੋਗ ਹੁੰਦੇ ਨੇ ਸੋ ਕਿੰਨੇ ਲੋਕ ਭਜਨ ਸੁਣਨਾ ਚਾਹੁੰਦੇ ਨੇ ਜਿਹੜੇ ਸੁਣਨਾ ਚਾਹੁੰਦੇ ਜੋ ਉਹਦੀ ਬੋਲੀ ਹੈ ਹਾਲੇਲੂਇਆ ਹਾਲੇਲੂਇਆ ਅਨੰਦ ਬੋਲੀ ਹੈ ਹਾਲੇਲੂਇਆ ਮੈਂ ਪਿੱਛੇ ਬੈਠਾ ਸੀਗਾ ਮੇਰੇ ਮਨ 'ਚ ਪ੍ਰਭੂ ਗੱਲ ਪਾ ਰਿਹਾ ਸੀਗਾ ਜਦ ਮੈਂ ਪਿੱਛੇ ਬੈਠਾ ਤਾਂ ਪ੍ਰਭੂ ਮੇਰੇ ਮਨ ਨੂੰ ਇੱਕ ਬਾਤ ਡਾਲ ਰਿਹਾ ਤਾਂ ਕਿ ਜੋ ਬਾਰਿਸ਼ ਬਾਹਰ ਹੋ ਰਹੀ ਉਹ ਆਪਕੀ ਆਸ਼ਿਸ਼ ਕਾ ਇੱਕ ਚਿੰਨ੍ਹ ਹੈ ਜਿਸ ਤੋਂ ਸਮਝ ਰਹੀ ਉਹ ਆਮੀਨ ਬੋਲ ਇੱਕ ਵਾਰ ਜੋ ਬਾਹਰ ਬਾਰਿਸ਼ ਹੋ ਰਹੀ ਹੈ ਉਹ ਆਪਕੀ ਆਸ਼ਿਸ਼ ਕਾ ਇੱਕ ਚਿੰਨ੍ਹ ਹੈ ਕਿਉਂਕਿ ਵੈਸੇ ਅੰਦਰ ਵੀ ਇੱਕ ਅੱਜ ਬਾਰਿਸ਼ ਹੋਣੇ ਕੇ ਜਾ ਰਹੀ ਹੈ ਸੁਪਰਭੂ ਦਾ ਧੰਨਵਾਦ ਇੱਕ ਪੰਜਾਬੀ ਭਜਨ ਅਸੀਂ ਮਿਲ ਕੇ ਗਾਵਾਂਗੇ ਢਾਈ ਦਿਨ ਦੀ ਪ੍ਰਾਹੁਣੀ ਇੱਥੇ ਤੋਂ ਐਵੇਂ ਨਾ ਜਿੰਦੇ ਮਾਣ ਕਰੀ ਸਭ ਲੋਕ ਇੱਥੇ ਫੇਰ ਲੈਂਦੇ ਹੋਣ ਐਵੇਂ ਨਾ ਜਿੰਦੇ ਮਾਣ ਕਰੀ ਅਸੀਂ ਦੁਨੀਆਂ ਦੇ ਵਿੱਚ ਦੇਖਦੇ ਹਾਂ ਇੱਕ ਮੇਰੀ ਗੱਲ ਸਾਰਿਆਂ ਨੇ ਇਕੱਲੀ ਇਕੱਲੀ ਸੁਣਨੀ ਹੈ ਸੁਣਨ ਵਾਲੀ ਹੈ ਇੱਕ ਦੁਨੀਆਂ ਦੇ ਵਿੱਚ ਸਿਕੰਦਰ ਰਾਜਾ ਹੋਇਆ ਸੀਗਾ ਉਹ ਇੱਕ ਵਾਰੀ ਸਮੁੰਦਰ ਦੇ ਕੰਢੇ 'ਤੇ ਖਲੋ ਕੇ ਕਹਿੰਦਾ ਅਗਰ ਤੂੰ ਜ਼ਮੀਨ ਹੁੰਦਾ ਤਾਂ ਮੈਂ ਤੈਨੂੰ ਜਿੱਤ ਲੈਂਦਾ ਇੰਨਾ ਪਾਵਰਫੁਲ ਸੀਗਾ ਲੇਕਿਨ ਜਦੋਂ ਉਹਦੀ ਮੌਤ ਹੋਈ ਇੱਕ ਉਹਨੂੰ ਮੱਛਰ ਲੜਿਆ ਸੀਗਾ ਔਰ ਉਹਦੇ ਨਾਲ ਹੀ ਉਹਦੀ ਮੌਤ ਹੋ ਗਈ ਜਾਣ ਲੱਗਿਆ ਉਹਨੇ ਗੱਲ ਕਹੀ ਆਪਣੇ ਅਹਿਲਕਾਰਾਂ ਨੂੰ ਆਪਣੇ ਨੌਕਰਾਂ ਨੂੰ ਕਹਿੰਦਾ ਜਦੋਂ ਮੈਂ ਮਰ ਲੱਗਾਂਗਾ ਤਾਂ ਮੇਰੇ ਦੋਨੋਂ ਹੱਥ ਬਾਹਰ ਕੱਢ ਦਿਓ ਕਿ ਦੁਨੀਆਂ ਨੂੰ ਪਤਾ ਚੱਲ ਜਾਵੇ ਕਿ ਸਿਕੰਦਰ ਨੇ ਭਾਵੇਂ ਸਾਰੀ ਦੁਨੀਆਂ 'ਤੇ ਫਤਿਹ ਪਾਲੀ ਪਰ ਜਾਂਦਾ ਹੋਇਆ ਖਾਲੀ ਗਿਆ ਸੋ ਇਹ ਇਨਸਾਨ ਦੀ ਜ਼ਿੰਦਗੀ ਦਾ ਜ਼ਿਕਰ ਆ ਜੋ ਮੈਂ ਗੱਲ ਕਰਨ ਲਈ ਜਾ ਰਿਹਾ ਗੀਤ ਵੀ ਸਾਡੇ ਸਾਰਿਆਂ ਦੀ ਜ਼ਿੰਦਗੀ ਦਾ ਜ਼ਿਕਰ ਇਸ ਗੀਤ ਦੇ ਅੰਦਰ ਸਾਰਿਆਂ ਨੇ ਬੜੇ ਧਿਆਨ ਨਾਲ ਸੁਣਿਆ ਪਰੋਣੀ ਤੇ ਤੂੰ
Yeah.